ਬੀਤੀ 10 ਨਵੰਬਰ ਨੂੰ ਤਰਨਤਾਰਨ ਨੇੜਲੇ ਪਿੰਡ ਚੱਬਾ ਵਿਖੇ ਹੋਏ ਸਰਬੱਤ ਖਾਲਸਾ 2015 ਸਮਾਗਮ ਸੰਬੰਧੀ ਪੰਜਾਬ ਪੁਲਿਸ ਦੇ ਵੱਲੋਂ ਚਾਟੀਵਿੰਡ ਥਾਣੇ ਵਿੱਚ ਇੱਕ FIR ਦਰਜ ਕੀਤੀ ਗਈ ਹੈ। ਦੇਸ਼ਧਰੋਹ ਦਾ ਇਹ ਮੁਕੱਦਮਾ ਸਮਾਗਮ ਦੇ ਪ੍ਰਬੰਧਕਾਂ, ਜਿਨ੍ਹਾਂ ਵਿੱਚ ਵਿਦੇਸ਼ੀ ਸਿੱਖਾਂ ਦੇ ਨਾਮ ਵੀ ਸ਼ਾਮਲ ਹਨ, ਦੇ ਖਿਲਾਫ ਦਰਜ ਕੀਤਾ ਗਿਆ ਹੈ। ਇਸ ਸੰਬੰਧ ਦੇ ਵਿੱਚ ਸੀਨੀਅਰ ਐਡਵੋਕੇਟ ਸਰਦਾਰ ਰਾਜਵਿੰਦਰ ਸਿੰਘ ਬੈਂਸ ਹੋਣਾ ਨਾਲ ਸਿੱਖ ਸਿਆਸਤ ਵੱਲੋਂ ਕੀਤੀ ਗਈ ਗੱਲਬਾਤ ਅਸੀਂ ਦਰਸ਼ਕਾਂ ਦੀ ਜਾਣਕਾਰੀ ਹਿੱਤ ਪੇਸ਼ ਕਰ ਰਹੇ ਹਾਂ। ਦੇਖੋ, ਸੈਡੀਸ਼ਨ ਅੰਗਰੇਜ਼ਾਂ ਦਾ ਬਣਾਇਆ ਇੱਕ ਕਾਨੂੰਨ ਸੀ। ਉਹਦੇ ਵਿੱਚ ਸਾਡੀ ਆਜ਼ਾਦੀ ਦੇ ਸਾਰੇ ਦੇਸ਼ ਭਗਤ ਲੀਡਰਾਂ ਦੇ ਖਿਲਾਫ ਕੇਸ ਹੋਏ ਸੀ, ਕਿਉਂਕਿ ਅੰਗਰੇਜ਼ ਸਰਕਾਰ ਨੇ ਤਾਂ ਡੰਡੇ ਨਾਲ, ਜ਼ੁਲਮ ਨਾਲ ਹਕੂਮਤ ਚਲਾਈ ਹੈ 200 ਸਾਲ ਇਸ ਦੇਸ਼ ਵਿੱਚ। ਤਾਂ ਉਹਨਾਂ ਨੇ ਸਾਰੇ ਇਹੋ ਜਿਹੇ ਕਾਨੂੰਨ ਬਣਾਏ ਹੈ ਜਿਨ੍ਹਾਂ ਵਿੱਚ ਕੋਈ ਬੋਲਣ ਦਾ ਹੱਕ ਨਹੀਂ ਸੀ। 1947 ਵਿੱਚ ਜਦੋਂ ਆਜ਼ਾਦੀ ਆ ਗਈ, ਉਸ ਤੋਂ ਬਾਅਦ ਅਸੀਂ ਨਵਾਂ ਸੰਵਿਧਾਨ ਬਣ ਗਿਆ। ਉਹਦੇ ਵਿੱਚ ਤੁਹਾਡਾ ਮੁੱਢਲਾ ਅਧਿਕਾਰ ਹੈ ਬੋਲਣ ਦਾ, ਕਿਉਂਕਿ ਜੇ ਆਪਾਂ ਲੋਕਤੰਤਰ ਕਹਿੰਦੇ ਹਾਂ ਤਾਂ ਬੋਲਣ ਦਾ ਪੂਰਾ ਅਧਿਕਾਰ ਹੈ। ਅਤੇ 62 ਦੇ ਵਿੱਚ 1962 ਦੇ 'ਚ ਇੱਕ ਵੱਡਾ ਕੇਸ ਹੋਇਆ ਸੀ, ਜਿੱਥੇ ਕਿ ਸੁਪਰੀਮ ਕੋਰਟ ਨੇ ਦੇਖਿਆ ਸੀ ਕਿ ਚੈਲੰਜ ਕੀਤਾ ਗਿਆ ਸੀ ਕਿ ਦੇਖੋ, ਆਜ਼ਾਦੀ ਤੋਂ ਬਾਅਦ, ਨਵਾਂ ਸੰਵਿਧਾਨ ਆਉਣ ਤੋਂ ਬਾਅਦ ਇਹ ਕਾਨੂੰਨ ਤਾਂ ਸੈਡੀਸ਼ਨ ਜਿੱਦਾਂ ਲਿਖਿਆ ਗਿਆ ਅੰਗਰੇਜ਼ਾਂ ਨੇ, ਇਹ ਕਾਨੂੰਨ ਰਹਿ ਹੀ ਨਹੀਂ ਸਕਦਾ, ਇਹ ਸੰਵਿਧਾਨ ਦੇ ਖਿਲਾਫ ਹੈ। ਉਸ ਵੇਲੇ ਸੁਪਰੀਮ ਕੋਰਟ ਨੇ ਕਿਹਾ ਸੀ ਕਿ ਇਹ ਕਾਨੂੰਨ ਅਸੀਂ ਮੰਨਦੇ ਹਾਂ ਕਿ ਜਿੱਦਾਂ ਲਿਖਿਆ ਗਿਆ ਉਹ ਬਿਲਕੁਲ ਸੰਵਿਧਾਨ ਦੇ ਖਿਲਾਫ ਹੈ, ਬਟ ਇਸੇ ਨੂੰ ਇਹਦੇ ਵਿੱਚ ਇਹ ਐਡ ਕਰਦੇ ਹਾਂ ਕਿ ਉਹੀ ਚੀਜ਼ ਸੈਡੀਸ਼ਨ ਹੋਏਗੀ ਜਾਂ ਦੇਸ਼ਧਰੋਹ ਹੋਏਗਾ ਜਿਹਦੇ ਨਾਲ ਇਮੀਡੀਏਟਲੀ ਵਾਇਲੈਂਸ ਹੋ ਜਾਏ, ਹਿੰਸਕ ਘਟਨਾਵਾਂ ਹੋਣ ਲੱਗ ਪੈਣ। ਉਹੋ ਜਿਹੇ ਸ਼ਬਦ ਜਿੱਥੇ ਤੁਸੀਂ ਪਬਲਿਕ ਭੜਕ ਕੇ ਬਹੁਤ ਵੱਡੀ ਹਿੰਸਕ ਕਾਰਵਾਈ ਕਰਨ ਲੱਗ ਪਏ, ਉੱਥੇ ਤਾਂ ਕਹਿ ਸਕਦੇ ਹਾਂ ਕਿ ਇਹ ਦੇਸ਼ਧਰੋਹ ਦੀ ਗੱਲ ਹੈ। ਔਰ ਉਹ ਲਾਅ ਐਂਡ ਆਰਡਰ ਦਾ ਮਸਲਾ ਨਾ ਹੋਵੇ, ਉਹ ਵੱਡਾ ਪਬਲਿਕ ਆਰਡਰ ਹੋਵੇ, ਦੇਸ਼ ਦੀ ਰਿਬੇਲੀਅਨ ਹੋਵੇ, ਉਹੋ ਜਿਹੀ ਗੱਲ ਨੂੰ ਆਪਾਂ ਦੇਸ਼ਧਰੋਹ ਕਹਿ ਸਕਦੇ ਹਾਂ। ਜਿੱਥੇ ਤੁਸੀਂ ਪੂਰੇ ਆਰਗੇਨਾਈਜ਼ ਤਰੀਕੇ ਨਾਲ ਕਹੋ ਕਿ ਅਸੀਂ ਦੇਸ਼ ਦੇ ਖਿਲਾਫ ਬਗਾਵਤ ਕਰ ਰਹੇ ਹਾਂ, ਦੇਸ਼ ਦੇ ਖਿਲਾਫ ਲੜਾਈ ਸ਼ੁਰੂ ਕਰ ਰਹੇ ਹਾਂ। ਔਰ ਉਹਨਾਂ ਹਾਲਾਤਾਂ ਵਿੱਚ ਹੋ ਸਕਦੀ ਹੈ ਜਿੱਥੇ ਸ਼ਬਦਾਂ ਦਾ ਕੋਈ ਅਸਰ ਨਾ ਹੋਵੇ, ਹਿੰਸਕ, ਜਿੱਥੇ ਐਡਾ ਵੱਡਾ ਇਕੱਠ ਹੋਵੇ ਔਰ ਲੋਕੀ ਆਪਣੇ ਟ੍ਰੈਡੀਸ਼ਨਲ ਹਥਿਆਰਾਂ ਨਾਲ ਹੋਣ ਔਰ ਪੂਰਾ ਦਿਨ ਕੋਈ ਹਿੰਸਕ ਘਟਨਾਵਾਂ ਨਾ ਹੋਵੇ, ਨਾ ਕੋਈ ਡੈਮੇਜ ਟੂ ਪ੍ਰੋਪਰਟੀ ਹੋਵੇ, ਉਹਦੇ ਵਿੱਚ ਇਹ ਕਾਨੂੰਨ ਲਾਗੂ ਨਹੀਂ ਹੁੰਦਾ। ਇਹ ਕਿਸੇ ਵੀ ਤਰੀਕੇ ਨਾਲ ਦੇਸ਼ਧਰੋਹ ਨਹੀਂ ਬਣਦਾ। ਹੁਣ ਸਰਬੱਤ ਖਾਲਸਾ ਇੱਕ ਧਰਮ ਦਾ ਇੰਸਟੀਟਿਊਸ਼ਨ ਹੈ ਜਿਹੜਾ ਸੰਵਿਧਾਨ ਤੋਂ ਬਹੁਤ ਪਹਿਲਾਂ ਚੱਲਿਆ ਆ ਰਿਹਾ। ਜੇ ਕਾਨੂੰਨ ਜਿਹੜੇ ਸੰਵਿਧਾਨ ਤੋਂ ਪਹਿਲਾਂ ਚੱਲੇ ਆ ਰਹੇ ਉਹ ਠੀਕ ਨੇ, ਤਾਂ ਜਿਹੜੇ ਇੰਸਟੀਟਿਊਸ਼ਨ ਸੰਵਿਧਾਨ ਤੋਂ ਪਹਿਲਾਂ ਐਸਟੈਬਲਿਸ਼ ਹੋਏ ਨੇ ਔਰ ਉਹ ਕਾਨੂੰਨ ਤੋਂ ਕਿਤੇ ਉੱਤੇ ਉੱਠ ਕੇ ਹੋਏ ਨੇ, ਉਹਨਾਂ ਦਾ ਹੋਣਾ ਕਿਸੇ ਵੀ ਕਾਨੂੰਨ ਨਾਲ ਸਿੱਧੀ ਟੱਕਰ ਨਹੀਂ ਲੈ ਰਿਹਾ। ਔਰ ਦੇਸ਼ਧਰੋਹ ਤਾਂ ਹੁੰਦਾ ਜੇ ਸਰਬੱਤ ਖਾਲਸਾ ਕਹਿੰਦਾ ਕਿ ਅਸੀਂ ਹਿੰਦੁਸਤਾਨ ਦੇ ਸੰਵਿਧਾਨ ਨੂੰ ਮੰਨਦੇ ਨਹੀਂ, ਅਸੀਂ ਹਿੰਦੁਸਤਾਨ ਦੇ ਸੀਮਾਵਾਂ ਨੂੰ ਨਹੀਂ ਮੰਨਦੇ, ਅਸੀਂ ਹਿੰਦੁਸਤਾਨ ਦੇ ਟੁਕੜੇ ਕਰਨੇ ਤਾਂ ਦੇਸ਼ਧਰੋਹ ਹੁੰਦਾ। ਔਰ ਉਹਦੇ ਲਈ ਅਸੀਂ ਆਹ ਕੰਮ ਕਰਾਂਗੇ। 13 ਦੇ 13 ਰੈਜ਼ੋਲੂਸ਼ਨ ਜਿਹੜੇ ਸਰਬੱਤ ਖਾਲਸਾ ਨੇ ਪਾਏ ਹੈ, ਉਹ ਸੰਵਿਧਾਨ ਦੀ ਕਿਸੇ ਧਾਰਾ ਦੇ ਖਿਲਾਫ ਨਹੀਂ ਹੈ। ਸੋ ਕਿਸੇ ਵੀ ਹਾਲਾਤ ਵਿੱਚ ਪਰਚਾ ਕਰਨਾ ਦੇਸ਼ਧਰੋਹ ਦਾ ਨਹੀਂ ਬਣਦਾ। ਮੈਂ ਸਾਰੀਆਂ ਸਪੀਚਾਂ ਨਹੀਂ ਸੁਣੀਆਂ, ਮੈਂ ਰੈਜ਼ੋਲੂਸ਼ਨ ਦੇ 13 ਰੈਜ਼ੋਲੂਸ਼ਨ ਪੜ੍ਹੇ ਨੇ। ਇਹ ਵੀ ਮੈਂ ਪੜ੍ਹਿਆ ਅਖਬਾਰਾਂ ਦੇ ਥਰੂ ਕਿ ਕੋਈ ਵੀ ਹਿੰਸਕ ਘਟਨਾਵਾਂ ਨਹੀਂ ਹੋਈ। ਹਾਲਾਂਕਿ ਬਹੁਤ ਵੱਡਾ ਇਕੱਠ ਹੋਇਆ, ਲੋਕਾਂ ਨੇ ਸਪੀਚਾਂ ਦਿੱਤੀਆਂ, ਉਹਨਾਂ ਨੇ ਮੌਜੂਦਾ ਸਰਕਾਰ ਦੇ ਖਿਲਾਫ ਬਹੁਤ ਬੋਲਿਆ, ਉਹਨਾਂ ਨੇ ਗਾਲਾਂ ਵੀ ਕੱਢੀਆਂ। ਮਗਰ ਮੌਜੂਦਾ ਸਰਕਾਰ ਦੇ ਬੋਲਣਾ ਤਾਂ ਲੋਕਤੰਤਰ ਦਾ ਪਹਿਲਾ ਹੱਕ ਹੈ। ਲੋਕਤੰਤਰ ਬਚਦਾ ਹੀ ਤਾਂ ਹੈ ਜੇ ਲੋਕ ਇਕੱਠੇ ਹੋ ਕੇ ਆਪਣਾ ਗੁੱਸਾ ਬਾਹਰ ਕੱਢ ਸਕਣ। ਔਰ ਉਹ ਗੁੱਸਾ ਕਿਉਂਕਿ ਸ਼ਾਂਤਮਈ ਢੰਗ ਨਾਲ ਬਾਰ-ਬਾਰ ਅਪੀਲ ਕੀਤੀ ਜਾ ਰਹੀ ਸੀ ਕਿ ਅਸੀਂ, ਸਰਕਾਰ ਗਲਤ ਹੈ, ਸਰਕਾਰ ਨੇ ਸਾਰਾ ਇਹੋ ਜਿਹੀਆਂ ਗੱਲਾਂ ਕੀਤੀਆਂ ਜਿਨ੍ਹਾਂ ਸਾਰੇ ਸਿੱਖ ਧਰਮ 'ਤੇ ਠੋਸ ਲੱਗੀ ਹੈ, ਸਿੱਖ ਕਮਿਊਨਿਟੀ ਦੁਖੀ ਹੈ। ਬਟ ਉਸ ਦੇ ਬਾਵਜੂਦ ਮੈਂ ਤਾਂ ਕੋਈ ਐਸਾ ਸ਼ਬਦ ਨਹੀਂ ਸੁਣਿਆ ਜਿਹਦੇ ਵਿੱਚ ਕਿਹਾ ਹੋਵੇ ਕਿ ਦੂਜੇ ਧਰਮ ਦੇ ਲੋਕ ਅਪਰਾਧੀ ਨੇ, ਦੂਜੇ ਧਰਮ ਦੇ ਲੋਕ ਕਰਕੇ ਸਭ ਕੁਝ ਹੋ ਰਿਹਾ ਹੈ, ਦੂਸਰੇ ਧਰਮ ਦੇ ਲੋਕਾਂ ਦੇ ਖਿਲਾਫ ਆਪਾਂ ਕੁਝ ਕਰਨਾ ਹੈ। ਇਹੋ ਜਿਹੀ ਕੋਈ ਕਾਰਵਾਈ ਨਹੀਂ ਹੋਈ। 13 ਦੇ 13 ਰੈਜ਼ੋਲੂਸ਼ਨ ਸਿੱਧੀ ਗੱਲ ਕਰ ਰਹੇ ਨੇ। ਰਾਦਰ ਇਹ ਕਹਿ ਰਹੇ ਨੇ ਕਿ ਸਿੱਖ ਦੇ ਮੁੱਢਲੇ ਸਿਧਾਂਤਾਂ ਦੇ ਹਿਸਾਬ ਆਪਾਂ ਕੰਮ ਕਰਨਾ। ਰਾਦਰ ਜਿਹੜੇ ਅਲੱਗ ਗੁਰਦੁਆਰੇ ਬਣ ਰਹੇ ਨੇ, ਆਪਾਂ ਸਿੱਖ ਸਭ ਨੂੰ ਬਰਾਬਰ ਨਾਲ ਦੇਖਣਾ। ਤਾਂ ਉਸ ਹਿਸਾਬ ਨਾਲ ਕੋਈ ਵੀ ਇਹੋ ਜਿਹੀ ਗੱਲ ਨਹੀਂ ਲੱਗਦੀ ਜਿਹਦੇ ਨਾਲ ਤੁਸੀਂ ਅਨਲੌਫੁਲ ਐਕਟੀਵਿਟੀਜ਼ ਪ੍ਰੀਵੈਂਸ਼ਨ ਐਕਟ ਨੂੰ ਇਨਵੋਕ ਕਰ ਸਕਦੇ। ਹੁਣ ਜੇ ਸਿੱਖ ਨੇਸ਼ਨ ਦੀ ਗੱਲ ਕੀਤੀ ਜਾਂਦੀ ਹੈ, ਸਿੱਖ ਨੇਸ਼ਨ ਦਾ ਕਨਸੈਪਟ ਇੰਨਾ ਵਿਰਾਟ ਹੈ, ਜਿੱਦਾਂ ਹਿੰਦੂ ਨੇਸ਼ਨ ਦੀ ਆਪਾਂ ਗੱਲ ਕਰਦੇ, ਮੁਸਲਿਮ ਨੇਸ਼ਨ ਦੀ, ਮੁਸਲਿਮ ਬ੍ਰਦਰਹੁੱਡ ਦੀ ਗੱਲ ਕਰਦੇ ਨੇ। ਇਸ ਤਰ੍ਹਾਂ ਹੀ ਹਰ ਧਰਮ ਆਪਣੇ ਆਪ ਨੂੰ, ਜਿਹੜੀ ਪੂਰੀ ਦੁਨੀਆ ਦੇ ਧਾਰਮਿਕ ਲੋਕਾਂ ਜਿਹੜੇ ਉਹਨਾਂ ਦੇ ਹੈਗੇ, ਉਹਨੂੰ ਇੱਕ ਵੱਡੀ ਕਮਿਊਨਿਟੀ ਮੰਨਦਾ ਨਹੀਂ ਸੀ। ਸਰਬੱਤ ਖਾਲਸਾ ਵਿੱਚ ਜਗ੍ਹਾ ਜਗ੍ਹਾ ਤੋਂ ਲੋਕ ਆਏ ਸੀ ਪਾਰਟੀਸਪੇਟ ਕਰਨ, ਕਿਉਂਕਿ ਸਰਬੱਤ ਖਾਲਸਾ ਹੈ ਹੀ ਐਕਸਟਰਾ ਜਿਹੜਾ ਸਾਰੇ ਸਿੱਖਾਂ ਦੀ ਜਦੋਂ ਵਰਲਡ ਪਾਰਲੀਮੈਂਟ ਦੀ ਗੱਲ ਕਰਦੇ ਨੇ, ਉਹਦੇ ਵਿੱਚ ਇਹ ਬਾਰ-ਬਾਰ ਹੁੰਦਾ, ਤੁਸੀਂ ਵਰਲਡ ਪਾਰਲੀਮੈਂਟ ਆਫ ਹਿੰਦੂ ਰਿਲੀਜਨ ਕਰਦੇ ਹੋ, ਤੁਸੀਂ ਵਰਲਡ ਪਾਰਲੀਮੈਂਟ ਆਫ ਸਿੱਖ ਰਿਲੀਜਨ ਕਰਦੇ ਹੋ, ਤੁਸੀਂ ਵਰਲਡ ਪਾਰਲੀਮੈਂਟ ਆਫ ਸਾਰੇ ਧਰਮਾਂ ਦੀ ਕਰਦੇ ਹੋ।
ਵਿਵੇਕਾਨੰਦ ਨੇ ਵਰਲਡ ਪਾਰਲੀਮੈਂਟ 'ਤੇ ਪਾਰਟੀਸਪੇਟ ਕੀਤਾ ਸੀ, ਜਿਹਦੇ ਵਿੱਚ ਉਹਨਾਂ ਨੇ ਬਹੁਤ ਵੱਡੀ ਸਪੀਚ ਦਿੱਤੀ ਤੇ ਹਾਲੇ ਤੱਕ ਹਿੰਦੁਸਤਾਨ ਉਸ ਗੱਲ 'ਤੇ ਗਰਵ ਔਰ ਸੈਲੀਬ੍ਰੇਟ ਕਰਦਾ। ਸੋ ਜਿਹੜਾ ਵਰਲਡ ਪਾਰਲੀਮੈਂਟ ਆਫ ਸਿੱਖਸ ਹੈ, ਉਹਦਾ ਬਿਲਕੁਲ ਮਤਲਬ ਨਹੀਂ ਹੈ ਕਿ ਉਹ ਕਹਿੰਦੇ ਕਿ ਹਿੰਦੁਸਤਾਨ ਨੂੰ ਤੋੜ ਕੇ ਅਸੀਂ ਕੋਈ ਵਰਲਡ ਸਿੱਖ ਦਾ ਨੇਸ਼ਨ ਬਣਾਉਣਾ। ਸੋ ਸ਼ਬਦਾਂ ਦੇ ਵਿੱਚ ਤੋੜ ਮੋੜ ਕਰਕੇ, ਪਰ ਸਭ ਨੂੰ ਪਤਾ ਹੈ ਕਿ ਉਹਦੇ ਵਿੱਚ ਇਹੋ ਜਿਹੀ ਕੋਈ ਗੱਲ ਨਹੀਂ ਹੋਈ। ਜਿਹੜਾ ਅਨਲawful ਐਕਟੀਵਿਟੀਜ਼ ਪ੍ਰੀਵੈਂਸ਼ਨ ਕਰਦਾ, ਉਹ ਤਾਂ ਕਹਿੰਦੇ ਕੋਈ ਸਪੈਸੀਫਿਕ ਐਕਟ ਦੱਸੋ, ਜੇ ਇਸ ਐਕਟ ਕਰਕੇ ਤੁਸੀਂ ਇੱਕ ਅਲੱਗ ਹਿੱਸਾ ਹਿੰਦੁਸਤਾਨ ਦਾ ਤੋੜ ਕੇ ਬਣਾਉਣਾ ਚਾਹੁੰਦੇ ਹੋ। ਉਹ ਜਿਹੜਾ ਆਪਰੇਸ਼ਨਲ ਪਲਾਨ ਹੈ, ਉਹਦੇ ਲਈ ਜੇ ਤੁਸੀਂ ਕੋਈ ਕੰਮ ਕਰੋ ਤਾਂ ਇਹ ਆਫੈਂਸ ਬਣਦਾ। ਇੱਕ ਤੇ ਉਹ 13 ਰੈਜ਼ੋਲੂਸ਼ਨ, ਮੈਨੂੰ ਇਹੋ ਜਿਹਾ ਕੋਈ ਰੈਜ਼ੋਲੂਸ਼ਨ ਨਹੀਂ ਲੱਗਿਆ ਜਿਹੜਾ ਕਿ ਅਨਲawful ਪ੍ਰੀਵੈਂਸ਼ਨ ਐਕਟ ਦੇ ਵਿੱਚ ਆ ਜਾਏ, ਤੇ ਨਾ ਹੀ ਉਹਨਾਂ ਨੇ ਕਿਸੇ ਹਿੰਸਕ ਘਟਨਾਵਾਂ ਨੂੰ ਇਨਸਾਈਟ ਕੀਤਾ। ਉਹਨਾਂ ਨੇ ਇਹ ਨਹੀਂ ਕਿਹਾ ਕਿ ਤੁਸੀਂ ਤਲਵਾਰਾਂ ਚੁੱਕੋ, ਬੰਦੂਕਾਂ ਚੁੱਕੋ ਔਰ ਦੇਸ਼ ਦੇ ਖਿਲਾਫ ਲੜਨ ਲੱਗ ਪਓ। ਉਹਨਾਂ ਨੇ ਇਹ ਨਹੀਂ ਕਿਹਾ ਕਿ ਕਿਸੇ ਨੂੰ ਕੋਈ ਥ੍ਰੈਟ ਦਿੱਤਾ। ਸੋ ਮੈਨੂੰ ਲੱਗਦਾ ਨਹੀਂ ਕਿ ਇਹਨਾਂ ਵਿੱਚ ਜੇ ਕੋਈ ਹੋਰ ਘਟਨਾ ਨਾ ਹੋਵੇ, ਸਿਰਫ ਇੱਕ ਵੱਡਾ ਸਮਾਗਮ ਹੋਇਆ ਔਰ ਉਹਨਾਂ ਵਿੱਚ ਉਹਨਾਂ ਨੇ ਆਪਣੇ ਅਕਾਲ ਤਖਤ ਜਥੇਦਾਰ ਲਾਤੇ, ਜਿਹੜਾ ਕਿ ਸਰਬੱਤ ਖਾਲਸਾ ਨੂੰ ਪੂਰਾ ਹੱਕ ਹੈ। ਸਰਬੱਤ ਖਾਲਸਾ ਕਿੰਨੀ ਕਾਨੂੰਨੀ ਹੈ ਨਹੀਂ ਕਾਨੂੰਨੀ ਹੈ ਤਾਂ ਇਹ ਤਾਂ ਕਮਿਊਨਿਟੀ ਡਿਸਾਈਡ ਕਰੇਗੀ। ਮਗਰ ਕਿਉਂਕਿ ਇੱਕ ਬੰਦਾ ਜੇਲ੍ਹ ਦੇ ਵਿੱਚ ਹੈ, ਉਹਨੂੰ ਉਹਨਾਂ ਨੇ ਅਕਾਲ ਤਖਤ ਦਾ ਜਥੇਦਾਰ ਬਣਾ ਦਿੱਤਾ, ਇਹ ਅਪਰਾਧ ਤਾਂ ਨਹੀਂ ਹੋ ਸਕਦਾ। ਇਹਦੇ ਵਿੱਚ ਕੋਈ ਵੀ ਕਾਨੂੰਨੀ ਧਾਰਾ ਟੁੱਟਦੀ ਨਹੀਂ ਹੈ ਔਰ ਇਹ ਤਾਂ ਕਿਸੇ ਕਮਿਊਨਿਟੀ ਦਾ ਆਪਣਾ ਹੱਕ ਹੋ ਹੀ ਸਕਦਾ। ਤੇ ਜੇ ਉਹ ਆਪਣੀ ਇੰਸਟੀਟਿਊਸ਼ਨ ਦੇ ਵਿੱਚ ਕਿਸੇ ਨੂੰ ਉਹਦਾ ਨਿਯੁਕਤ ਕਰਨਾ ਚਾਹੁੰਦਾ ਹੈ ਅਕਾਲ ਤਖਤ ਦਾ ਜਥੇਦਾਰ, ਉਹ ਕਰ ਸਕਦਾ ਹੈ। ਇਹ ਚੰਗਾ ਹੈ ਮਾੜਾ ਹੈ ਇਹ ਸਮਾਂ ਬਾਅਦ ਦੱਸੇਗਾ, ਮਗਰ ਅਨਲawful ਐਕਟੀਵਿਟੀਜ਼ ਪ੍ਰੀਵੈਂਸ਼ਨ ਐਕਟ ਦੇ ਵਿੱਚ ਨਹੀਂ ਆਉਂਦਾ। ਮਤਲਬ ਇਹ ਉਲੰਘਣਾ ਨਹੀਂ ਹੈ, ਇਹਨਾਂ ਕਾਨੂੰਨ ਦੀ ਉਲੰਘਣਾ ਨਹੀਂ ਹੈ। ਸਾਰਾ ਸਰਬੱਤ ਖਾਲਸਾ ਦਾ ਗੁੱਸਾ ਮੌਜੂਦਾ ਸਰਕਾਰ ਦੇ ਖਿਲਾਫ ਸੀ। ਮੌਜੂਦਾ ਸਰਕਾਰ ਸ਼੍ਰੋਮਣੀ ਅਕਾਲੀ ਦਲ ਬਾਦਲ ਸਾਹਿਬ ਜਿਹੜੀ ਪੰਜਾਬ ਵਿੱਚ ਹੈ, ਇਹਦਾ ਗੁੱਸਾ ਕੋਈ ਕੇਂਦਰੀ ਸਰਕਾਰ ਦੇ ਖਿਲਾਫ ਨਹੀਂ ਸੀ। ਇਹਦਾ ਸਾਰਾ ਗੁੱਸਾ ਔਰ ਸਾਰੇ ਰੈਜ਼ੋਲੂਸ਼ਨ ਕੋਈ ਕਿਸੇ ਹੋਰ ਜਨ ਸਮੁਦਾਇ ਦੇ ਖਿਲਾਫ ਨਹੀਂ ਸੀ, ਕਿਸੇ ਹੋਰ ਧਰਮ ਦੇ ਖਿਲਾਫ ਨਹੀਂ ਸੀ। ਇਹਨਾਂ ਨੇ ਸਾਰਾ ਜਿਹੜਾ ਮੁੱਦਾ ਸੀ ਆਪਣੇ ਧਰਮ ਵਿੱਚ ਰਿਫਾਰਮ ਕਰਨ ਦਾ, ਔਰ ਰਿਫਾਰਮ ਤਾਂ ਇਕੱਠੇ ਲੋਕ ਬੈਠ ਕੇ ਇੱਦਾਂ ਹੀ ਹੁੰਦਾ। ਔਰ ਸਾਰਾ ਗੁੱਸਾ ਇਹ ਸੀ ਕਿ ਇੱਕ ਸਰਕਾਰ ਸੰਵਿਧਾਨ ਦੇ ਨਾਲ ਇਲੈਕਟ ਹੋਈ, ਦੂਜੇ ਆਪਣੇ ਧਰਮ ਦੇ ਮਾਮਲਿਆਂ 'ਚ ਕਿਉਂ ਇੰਟਰਫੇਅਰ ਕਰ ਰਹੀ ਹੈ। ਆਫਟਰ ਆਲ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਉਹ ਸਿੱਖਾਂ ਦੀ ਕੌਂਸਟੀਟਿਊਸ਼ਨਲ ਪਾਰਲੀਮੈਂਟ ਮੰਨੀ ਜਾਂਦੀ ਹੈ। ਜੇ ਕੋਈ ਸਰਕਾਰ ਉਹਦੇ 'ਚ ਇੰਟਰਫੇਅਰ ਕਰੇ ਤਾਂ ਇਹ ਤਾਂ ਸੰਵਿਧਾਨ ਦੀ ਇਹ ਉਲੰਘਣਾ ਕਰ ਰਹੀ ਹੈ। ਸਰਕਾਰ ਦਾ ਇਹਦੇ ਵਿੱਚ ਪਾਰਟੀਸਪੇਟ ਕਰਨਾ, ਸਰਕਾਰ ਦਾ ਗੁਰਦੁਆਰਿਆਂ ਦੀ ਗੋਲਕ ਦਾ ਦੁਰਉਪਯੋਗ ਕਰਨਾ, ਸਰਕਾਰ ਦਾ ਸਿੱਖਾਂ ਦੇ ਸੈਂਟੀਮੈਂਟਸ ਨੂੰ ਉਭਾਰ ਕੇ ਆਪਣਾ ਰਾਜਨੀਤਿਕ ਉੱਲੂ ਸਿੱਧਾ ਕਰਨਾ, ਇਹ ਸੰਵਿਧਾਨ ਦੀ ਉਲੰਘਣਾ ਹੈ, ਇਹ ਸਾਡੇ ਕਾਨੂੰਨ ਦੀ ਵੀ ਉਲੰਘਣਾ ਹੈ। ਪਰ ਜਦੋਂ ਸਰਕਾਰਾਂ ਇਹ ਕਰਦੀਆਂ, ਸਰਕਾਰਾਂ ਹਮੇਸ਼ਾ ਕਰਦੀਆਂ। ਇਸ ਕਰਕੇ ਜਿਹੜਾ ਸੈਡੀਸ਼ਨ ਦਾ ਕਾਨੂੰਨ ਦਾ ਸਭ ਤੋਂ ਵੱਡਾ ਇਹਦਾ ਲੋਕ ਕ੍ਰਿਟਿਸਾਈਜ਼ ਇਹੀ ਕਰਦੇ ਹੈ ਕਿ ਸਾਡੇ ਮੁਲਕ ਦੇ ਹਰ ਕਾਰਨਰ ਵਿੱਚ ਇਹਦਾ ਇਸਤੇਮਾਲ ਹੋਇਆ ਔਰ ਬਿਲਕੁਲ ਰਾਜਨੀਤਿਕ ਕਾਰਨਾਂ ਕਰਕੇ ਹੋਇਆ, ਸਿਆਸਤੀ ਕਾਰਨਾਂ ਕਰਕੇ ਹੋਇਆ। ਇਸ ਕਾਨੂੰਨ ਦੇ ਵਿੱਚ ਸਜ਼ਾ ਬਹੁਤ ਘੱਟ ਮਿਲਦੀ ਹੈ ਕਿਉਂਕਿ ਇਹ ਬਿਲਕੁਲ ਵੀ ਦੇਸ਼ ਧਰੋਹ ਨਹੀਂ ਹੈ। ਸਰਕਾਰਾਂ ਤਾਂ ਹਮੇਸ਼ਾ ਹੀ ਲੋਕਾਂ ਦੇ ਗੁੱਸੇ ਦਾ ਟਾਰਗੇਟ ਚਾਹੀਦੀਆਂ, ਤਾਂ ਹੀ ਸਰਕਾਰਾਂ ਠੀਕ ਰਹਿੰਦੀਆਂ। ਸਰਕਾਰ ਕਦੇ ਵੀ ਠੀਕ ਕੰਮ ਨਹੀਂ ਕਰਦੀ ਜੇ ਲੋਕੀ ਜਾਗਦੇ ਨਾ ਰਹਿਣ, ਲੋਕੀ ਇਹੋ ਜਿਹੇ ਇਕੱਠ ਕਰਕੇ ਸਰਕਾਰ ਨੂੰ ਉਹਨਾਂ ਤੋਂ ਸਵਾਲ ਪੁੱਛਣ। ਤਾਂ ਸਰਬੱਤ ਖਾਲਸਾ ਨੇ ਤਾਂ ਮੇਰੇ ਹਿਸਾਬ ਨਾਲ ਠੀਕ ਕੰਮ ਕੀਤਾ ਔਰ ਸਰਕਾਰ ਨੂੰ ਮਹਿਸੂਸ ਵੀ ਹੋ ਗਿਆ ਕਿ ਜੇ ਕਿਸੇ ਨੂੰ ਪੰਜਾਬ ਵਿੱਚ ਇਸ ਵੇਲੇ ਡਰ ਦਾ ਮਾਹੌਲ ਹੈ ਤਾਂ ਉਹ ਸਿਰਫ ਸਰਕਾਰ ਨੂੰ ਡਰ ਲੱਗ ਰਿਹਾ ਹੈ ਕਿ ਹੁਣ 2017 ਵਿੱਚ ਕੀ ਹੋਏਗਾ। ਦੇਖੋ, ਹਮੇਸ਼ਾ ਹੀ ਜਦੋਂ ਕੋਈ ਧਰਮ ਦੁਨੀਆ ਦੇ ਬਹੁਤ ਜ਼ਿਆਦਾ ਦੇਸ਼ਾਂ 'ਚ ਫੈਲ ਜਾਂਦਾ ਹੈ ਤਾਂ ਉਸ ਧਰਮ ਦੇ ਬੰਦਿਆਂ ਨੂੰ ਇੱਕ ਮੁਲਕ ਵਿੱਚ ਜਦੋਂ ਕੋਈ ਵਿਕਟਮਾਈਜ਼ ਕਰਨ ਦੀ ਕੋਸ਼ਿਸ਼ ਕਰਦਾ ਹੈ ਤੇ ਦੁਨੀਆ ਦੇ ਦੂਸਰੇ ਕੋਨੇ ਦੇ ਲੋਕ ਉਹਦੀ ਸਪੋਰਟ ਕਰਦੇ ਨੇ ਔਰ ਉਹ ਕਿਉਂਕਿ ਸਰਕਾਰ ਦੇ ਹੱਥ ਵਿੱਚ ਨਹੀਂ ਹੁੰਦੇ ਤੇ ਉਦੋਂ ਹੀ ਉਹਨਾਂ ਦੇ ਹੱਥ ਵਿੱਚ ਕਾਨੂੰਨ ਦੇ ਸਕੰਜੇ ਵਿੱਚ ਫਸਦੇ ਨੇ ਜੇ ਉਹ ਦੇਸ਼ ਦੇ ਵਿੱਚ ਆਉਣ। ਤਾਂ ਇਸ ਕਰਕੇ ਸਰਕਾਰ ਹਮੇਸ਼ਾ ਹੀ ਬਾਹਰਲੇ ਸਿੱਖਾਂ ਦਾ ਦੁਖੀ ਸੀ ਕਿਉਂਕਿ ਉਹਨਾਂ ਨੇ 84 ਨਹੀਂ ਭੁੱਲੀ। ਉਹਨਾਂ ਨੇ ਕੋਈ ਵੀ ਜਿਹੜਾ ਅਤਿਆਚਾਰ ਹੋਇਆ ਸਿੱਖਾਂ 'ਤੇ ਉਹਨੂੰ ਯਾਦ ਕਰਾਉਣ ਦੀ ਕੋਸ਼ਿਸ਼ ਕੀਤੀ। ਜਿਹੜੇ ਬਾਹਰਲੇ ਲੋਕ ਹੈ ਉਹ ਕੰਟੀਨਿਊਸਲੀ 84 ਤੋਂ ਬਾਅਦ ਪ੍ਰੋਟੈਸਟ ਕਰ ਰਹੇ ਨੇ। ਹਿੰਦੁਸਤਾਨ ਦੇ ਵਿੱਚ ਚਾਹੇ ਭੁੱਲ ਗਏ, ਪੰਜਾਬ ਵਿੱਚ ਚਾਹੇ ਲੋਕੀ ਸ਼ਾਂਤ ਹੋ ਗਏ, ਮਗਰ ਬਾਹਰਲੇ ਸਿੱਖਾਂ ਨੇ ਇਹ ਜਿਹੜਾ ਕੰਪੇਨ ਕਹਿ ਲਓ, ਇਹ ਕਹਿ ਲਓ ਉਹਨਾਂ ਦਾ ਹੱਕ ਵੀ ਹੈ, ਬੋਲ ਸਕਦੇ ਨੇ, ਇਹ ਕਦੇ ਵੀ ਭੁੱਲਣ ਨਹੀਂ ਦਿੱਤਾ। ਉਹਨਾਂ ਦੀਆਂ ਸਪੀਚਾਂ ਦੇਖ ਲਓ, ਉਹਨਾਂ ਦੇ ਵੈਬਸਾਈਟ ਦੇਖ ਲਓ ਕਿ ਜੋ ਕੁਝ ਹੋਇਆ 84 ਦੇ ਵਿੱਚ ਉਹ ਗਲਤ ਹੋਇਆ। 84 ਦੇ ਵਿੱਚ ਕਿਸੇ ਨੂੰ ਸਜ਼ਾ ਨਹੀਂ ਮਿਲੀ, ਉਹ ਗਲਤ ਹੋਇਆ। ਔਰ ਇਸ ਕਰਕੇ ਜੇ ਕੋਈ ਵੀ ਕਮਿਊਨਿਟੀ ਆਪਣੇ ਹੋਏ ਜ਼ੁਲਮ ਨੂੰ ਭੁੱਲ ਜਾਂਦੀ ਹੈ ਤਾਂ ਜ਼ੁਲਮ ਦੁਬਾਰਾ ਹੁੰਦਾ। ਇਹ ਵੀ ਤਾਂ ਇੱਕ ਵੱਡੀ ਹਿਸਟੋਰਿਕ ਸੱਚ ਹੈਗਾ। ਇਸ ਕਰਕੇ ਸਰਕਾਰ ਜਿਹੜੀ ਹਿੰਦੁਸਤਾਨ ਦੀ ਜਾਂ ਪੰਜਾਬ ਦੀ ਤਾਂ ਉਹ ਹਮੇਸ਼ਾ ਹੀ ਬਾਹਰਲੇ ਸਿੱਖਾਂ ਦਾ ਦੁਖੀ ਹੈ, ਮਗਰ ਕੁਛ ਕਰ ਨਹੀਂ ਸਕਦੇ। ਇਸ ਕਰਕੇ ਉਹਨਾਂ ਨੇ ਜੇ
ਇੱਥੇ ਜਦੋਂ ਵੀ FIR ਦਰਜ ਕਰਨਾ ਤਾਂ ਉਹਨਾਂ ਨੇ ਇਸ ਮੌਕੇ ਤੇ ਇਹ ਮੌਕਾ ਜ਼ਰੂਰ ਕੀਤਾ ਹੈ, ਮਗਰ ਇਹ ਬਿਲਕੁਲ ਗਲਤ ਹੈ। ਉਹ ਤਾਂ ਆਏ ਸੀ ਆਪਣੇ ਸਿੱਖੀ ਟ੍ਰੈਡੀਸ਼ਨ ਦੇ ਹਿਸਾਬ ਨਾਲ ਇੱਕ ਸਰਬੱਤ ਖਾਲਸਾ ਵਿੱਚ ਪਾਰਟੀਸਪੇਟ ਕਰਨ, ਉਹਨਾਂ ਨੇ ਸਿੱਧੇ ਤੌਰ ਤੇ ਪਾਰਟੀਸਪੇਟ ਵੀ ਨਹੀਂ ਕੀਤਾ। ਉਹਨਾਂ ਵਿੱਚੋਂ ਕਿਸੇ ਨੇ ਕੋਈ ਅਹੁਦਾ ਨਹੀਂ ਲਿਆ। ਉਹਨਾਂ ਨੇ ਮੈਕਸਿਮਮ ਇੱਕ ਅੱਧਾ ਰੈਜ਼ੋਲੂਸ਼ਨ ਡਰਾਫਟ ਕਰਨ ਦੀ ਮਦਦ ਦਿੱਤੀ ਹੋਏਗੀ। ਉਹ ਰੈਜ਼ੋਲੂਸ਼ਨ ਉਹਨਾਂ ਦੇ ਕਾਰਨ ਮੇਰੇ ਸਾਹਮਣੇ ਜ਼ਿਆਦਾ ਚੰਗੇ ਬਣੇ, ਕਿਉਂਕਿ ਉਹ ਸਾਡੇ ਤੋਂ ਜਿਹੜੇ ਇੱਥੇ ਆਰਗੇਨਾਈਜ਼ਰ ਉਹਨਾਂ ਤੋਂ ਜ਼ਿਆਦਾ ਪੜ੍ਹੇ ਲਿਖੇ ਮੈਨੂੰ ਲੱਗੇ, ਮੈਨੂੰ ਉਹਨਾਂ ਤੋਂ ਜ਼ਿਆਦਾ ਸਮਝਦਾਰ ਲੱਗੇ। ਤਾਂ ਉਹਨਾਂ ਦੀ ਪਾਰਟੀਸਪੇਸ਼ਨ ਨਾਲ ਸਾਰੀ ਕਾਰਵਾਈ ਦੇ 'ਚ ਇੱਕ ਮੋਡਰੇਸ਼ਨ ਆਈ। ਤਾਂ ਇਸ ਕਰਕੇ ਉਹਨਾਂ ਦੇ ਖਿਲਾਫ ਤਾਂ ਬਿਲਕੁਲ ਹੀ ਕੇਸ ਨਹੀਂ ਬਣਦਾ। ਜਿਹੜੇ ਇੱਥੇ ਹੈਗੇ ਉਹਨਾਂ ਦੇ ਖਿਲਾਫ ਨਹੀਂ ਬਣਦਾ, ਤਾਂ ਉਹਨਾਂ ਦੇ ਖਿਲਾਫ ਤਾਂ ਕੋਈ ਕਾਰਨ ਨਹੀਂ ਹੈ ਕੇਸ ਹੈ। ਰਾਦਰ ਇਹ ਤਾਂ ਬੜਾ ਇਹੋ ਜਿਹਾ ਸਟੈਪ ਹੈ ਜਿੱਦਾਂ 84 ਤੋਂ ਬਾਅਦ ਤੁਸੀਂ ਬਾਹਰਲੇ ਸਿੱਖਾਂ ਨੂੰ ਦੁਸ਼ਮਣ ਸਮਝ ਲਿਆ। ਹਾਲਾਂਕਿ ਉਹ ਤਾਂ ਕੁਝ ਵੀ ਨਹੀਂ ਕਹਿ ਰਹੇ ਸੀ, ਉਹ ਤਾਂ ਲੋਕਾਂ ਦੇ ਹੱਕਾਂ ਦੀ ਗੱਲ ਹੀ ਕਰ ਰਹੇ ਸੀ। ਹੁਣ ਉਹੀ ਗੱਲ ਹੁਣ ਕਰ ਰਹੇ। ਮੌਜੂਦਾ ਸਰਕਾਰ ਹਰ ਫਰੰਟ ਤੇ ਫੇਲ ਹੋਈ ਹੈ। ਆਪਣੀ ਨਲਾਇਕੀ ਨੂੰ ਛੁਪਾਉਣ ਲਈ ਇੱਕ ਨਵਾਂ ਹੱਥਕੰਡਾ ਅਪਣਾਉਣ ਲਈ ਕਿ 27 ਜਾਂ 19, ਕਿਉਂਕਿ ਇਹਨਾਂ ਦਾ ਸਾਰਾ ਧਿਆਨ ਇਲੈਕਸ਼ਨ 'ਤੇ ਲੱਗਾ ਹੈ, ਕਿਉਂਕਿ 5 ਸਾਲ ਲਈ ਆਪਾਂ ਕਿੱਦਾਂ ਲੁੱਟ ਜਾਰੀ ਰੱਖੇ ਪੰਜਾਬ ਦੀ। ਪਿਛਲੇ 10 ਸਾਲਾਂ 'ਚ ਕੁਛ ਕਰ ਨਹੀਂ ਸਕੇ, ਸਿਵਾਏ ਆਪਣਾ ਪ੍ਰਾਈਵੇਟ ਬਿਜ਼ਨਸ ਚਲਾ ਰਹੇ ਨੇ। ਉਸ ਬਿਜ਼ਨਸ ਨੂੰ ਦੇ ਹਿਸਾਬ ਨਾਲ ਉੱਦਾਂ ਹੀ ਸੋਚ ਰਹੇ ਨੇ। ਉਹ ਸੋਚਦੇ ਨੇ ਹਲੇ ਵੀ ਲੋਕ ਇੰਨੇ ਬੇਵਕੂਫ ਨੇ ਕਿ ਆਪਾਂ ਇਹੋ ਜਿਹੀ ਕੋਈ ਚਾਲ ਚੱਲ ਕੇ ਕੇਸ ਦਰਜ ਕਰਕੇ ਰੌਲਾ ਪਾ ਕੇ ਸਾਰੇ ਹਿੰਦੁਸਤਾਨ ਨੂੰ ਇਹ ਕਹਿ ਕੇ ਕਿ ਦੇਖੋ ਅਸੀਂ ਉਹ ਬਚਾ ਸਕਦੇ ਪੰਜਾਬ ਨੂੰ, ਨਹੀਂ ਤਾਂ ਪਤਾ ਨਹੀਂ ਪੰਜਾਬ ਅਲੱਗ ਹੋਏ ਨਾ। ਇਹੋ ਜਿਹਾ ਡਰ ਪੈਦਾ ਕਰਨ ਦੀ ਕੋਸ਼ਿਸ਼ ਹੈ ਇਹ FIR ਵਿੱਚ। ਬਟ ਮੈਨੂੰ ਲੱਗਦਾ ਨਹੀਂ FIR ਵਿੱਚ ਅਦਾਲਤਾਂ ਵਿੱਚ ਜਾਏਗਾ ਤੇ ਕਾਨੂੰਨ ਦੀ ਕਸੌਟੀ ਤੇ ਕਿਸੇ ਨੂੰ ਸਜ਼ਾ ਹੋ ਪਾਏਗੀ। ਇਹ ਲੀਗਲੀ ਬੜਾ ਵੱਡਾ ਚੈਲੰਜ ਹੈ ਸਾਡੇ ਜੁਡੀਸ਼ਰੀ ਲਈ, ਸਾਡੇ ਲੀਗਲ ਸਿਸਟਮ ਲਈ, ਕਿ ਅਸੀਂ ਹਮੇਸ਼ਾ ਹੀ ਕ੍ਰਿਮੀਨਲ ਜਸਟਿਸ ਸਿਸਟਮ ਨੂੰ ਲੋਕਾਂ ਨੂੰ ਤੰਗ ਕਰਨ ਲਈ ਯੂਜ਼ ਕੀਤਾ ਹੈ। ਹਮੇਸ਼ਾ ਹੀ ਜੇ ਤੁਸੀਂ ਕਲਾਸ ਇੰਟਰਸਟ ਦੇ ਹਿਸਾਬ ਨਾਲ ਦੇਖੋ ਤਾਂ ਜਿਹੜੀ ਅਮੀਰ ਜਮਾਤ ਜਾਂ ਜਿਹੜੀ ਸ਼ਾਸਿਤ ਜਮਾਤ ਉਹ ਹਮੇਸ਼ਾ ਹੀ ਕਾਨੂੰਨ ਨੂੰ ਇਸਤੇਮਾਲ ਕਰਦੀ ਹੈ ਥੱਲੇ ਲੋਕਾਂ ਨੂੰ ਥੱਲੇ ਰਹਿਣ ਲਈ। ਉਹ ਬਦਲਾਵ ਚਾਹੁੰਦੇ ਨਹੀਂ, ਜ਼ਿਆਦਾ ਇਕੁਐਲਿਟੀ ਨਹੀਂ ਚਾਹੁੰਦੀ, ਬਰਾਬਰਤਾ ਨਹੀਂ ਚਾਹੁੰਦੀ, ਸੰਵਿਧਾਨ ਦੀਆਂ ਅਸਲੀ ਕੋਰ ਵੈਲਿਊਜ਼ ਨੂੰ ਉਹ ਚਾਹੁੰਦੀ ਨਹੀਂ ਕੋਈ ਇੰਪਲੀਮੈਂਟ ਹੋਵੇ। ਇਹ ਹਰ ਸਮਾਜ ਵਿੱਚ ਹੁੰਦਾ ਹੈ। ਇਹ ਲੰਬੀ ਯਾਤਰਾ ਹੁੰਦੀ ਹੈ, ਕਿਸੇ ਨੂੰ 100 ਸਾਲ ਲੱਗਦਾ, 200 ਸਾਲ ਲੱਗਦਾ। ਜੇ ਲੱਗੇ ਰਹੀਏ ਤਾਂ ਚੰਗਾ ਸਮਾਜ ਬਣ ਜਾਂਦਾ ਹੈ। ਅਤੇ ਇਸ ਵੇਲੇ ਵੀ ਸਾਡੇ ਇਹ ਹਾਲਾਤ ਹੈ ਕਿ FIR ਔਰ ਜਿਹੜੀ ਪੁਲਿਸ ਦੀ ਪਾਵਰ ਹੈ ਇਹ ਹਰ ਸਰਕਾਰ ਉਹਦਾ ਦੁਰਉਪਯੋਗ ਕਰਦੀ ਹੈ ਆਪਣੀ ਸਮਝ ਦੇ ਮੁਤਾਬਿਕ ਅਤੇ ਆਪਣੀ ਰਾਜਨੀਤੀ ਫਾਇਦੇ ਨਾਲ ਕਰਕੇ। ਇਨਫੈਕਟ ਸਾਡੇ ਦੇਸ਼ਾਂ ਵਿੱਚ ਤਾਂ ਫਾਂਸੀ ਵੀ ਤਾਂ ਹੀ ਲੱਗਦੀ ਹੈ। ਜੇ ਕਿਸੇ ਸਰਕਾਰ ਨੂੰ ਚਾਹੁੰਦੇ ਕਿ ਫਾਂਸੀ ਨਾਲ ਜ਼ਿਆਦਾ ਵੋਟਾਂ ਮਿਲਣੀਆਂ ਤਾਂ ਫਾਂਸੀ ਲਾ ਦਿੰਦੇ ਆ। ਜੇ ਚਾਹੁੰਦੇ ਕਿ ਵੋਟਾਂ ਘੱਟ ਜਾਣਗੀਆਂ ਤਾਂ ਫਾਂਸੀ ਨਹੀਂ ਲਾਉਂਦੇ, ਲਟਕਾਈ ਰੱਖਦੇ ਨੇ। ਸਾਡੇ ਜਿਹੜੀਆਂ ਹੈਗੀਆਂ ਜਿਹੜੀ ਘੱਟੋ ਘੱਟ ਪੰਜਾਬ ਦੀ ਸਰਕਾਰ ਹੈ ਉਹ ਤਾਂ ਬਹੁਤ ਵੱਡਾ ਦੁਰਉਪਯੋਗ ਕਰਦੀ ਹੈ ਪੁਲਿਸ ਫੋਰਸ ਦਾ। ਪਿਛਲੇ 5 ਸਾਲ ਤੋਂ ਆਪਾਂ ਦੇਖ ਚੁੱਕੇ ਹਾਂ ਕਿੰਨੀ ਪੋਲੀਟੀਕਲ ਇੰਟਰਫੇਰੈਂਸ ਹੈ। ਵੱਡੇ ਵੱਡੇ ਕੇਸ ਕਦੀ ਇਨਵੈਸਟੀਗੇਟ ਨਹੀਂ ਹੁੰਦੇ, MLA ਕਹਿੰਦਾ ਤਾਂ ਦਰਜ ਹੁੰਦਾ ਹੈ। ਔਰ ਇਹ ਮੈਂ ਉਹਨਾਂ ਗੱਲਾਂ ਕਰਦਾ ਮਰਡਰ ਕੇਸਾਂ ਦੀ, ਕਤਲ ਦੇ ਕੇਸਾਂ ਦੀ, ਬਲਾਤਕਾਰ ਦੇ ਕੇਸ ਵੀ MLA ਦੇ ਕਹਿਣ ਤੋਂ ਬਗੈਰ ਦਰਜ ਨਹੀਂ ਹੁੰਦੇ, MLA ਤੋਂ ਕਹਿਣ ਤੋਂ ਬਗੈਰ ਇਨਵੈਸਟੀਗੇਟ ਨਹੀਂ ਹੁੰਦੇ। ਇਸੇ ਕਰਕੇ ਲੋਕਾਂ 'ਚ ਇੰਨਾ ਰੋਸ਼ ਹੈ। ਔਰ ਉਹ ਨਲਾਇਕੀ ਦਾ ਜਿਹੜਾ ਰੋਸ਼ ਹੈ ਉਹਨੂੰ ਹੁਣ ਸਰਕਾਰ ਬਾਹਰਲੇ ਲੋਕਾਂ ਦੇ ਸਿਰ 'ਤੇ ਪਾਉਣਾ ਚਾਹੁੰਦੀ ਹੈ। ਔਰ ਇੱਦਾਂ ਦੇ FIR ਦੇ ਸਾਹਮਣੇ ਤਾਂ ਆਈ ਥਿੰਕ ਉਹਨਾਂ ਦੀ ਕੋਸ਼ਿਸ਼ ਜ਼ਰੂਰ ਹੈ, ਬਟ ਮੈਨੂੰ ਲੱਗਦਾ ਨਹੀਂ ਬਾਹਰਲੇ ਕਿਸੇ ਬੰਦੇ ਨੂੰ ਵਾਪਸ ਬੁਲਾ ਪਾਉਣਗੇ ਔਰ ਇਸ ਬੇਸ 'ਤੇ ਕਾਨੂੰਨ ਦੇ ਮੁਤਾਬਿਕ ਕਿਸੇ ਬੰਦੇ ਨੂੰ ਐਕਸਟ੍ਰਾਡਾਈਟ ਕਰਾ ਸਕਣਗੇ ਪੰਜਾਬ ਦੇ ਵਿੱਚ। ਹਰਾਸਮੈਂਟ ਤਾਂ ਉਹਨਾਂ ਦਾ ਇੱਕ ਦੇਖੋ ਮੋਡਸ ਆਪਰੈਂਡੀ ਹੈ। ਹਰਾਸਮੈਂਟ ਪੁਲਿਸ ਦੇ ਥਰੂ ਹੈਰੈਸਮੈਂਟ ਕਰਨਾ ਇੱਕ ਇੱਥੇ ਨੋਰਮ ਹੈ। ਆਜ਼ਾਦੀ ਅੰਗਰੇਜ਼ਾਂ ਨੇ ਤਾਂ ਹਮੇਸ਼ਾ ਉਹਨਾਂ ਨੇ ਤਾਂ ਰੂਲ ਹੀ ਪੁਲਿਸ ਦੇ ਸਿਰ 'ਤੇ ਕੀਤਾ ਸੀ ਅਤੇ ਸਾਡਾ ਉਹੀ ਪੋਲੀਟੀਕਲ ਸਿਸਟਮ ਚੱਲਦਾ ਰਿਹਾ। ਅਸੀਂ ਜੜ੍ਹੋਂ ਉਖਾੜ ਨਾ ਸਕੇ, ਨਵੀਂ ਤਰ੍ਹਾਂ ਦੀ ਪੁਲਿਸ ਬਣਾ ਨਾ ਸਕੇ। ਹੁਣ ਪਹਿਲੀ ਵਾਰੀ ਕਾਨੂੰਨ ਹੌਲੀ 65 ਸਾਲਾਂ 'ਚ ਹੌਲੀ ਬਦਲਾਅ ਹੋ ਰਿਹਾ, ਬਟ ਬਹੁਤ ਹੌਲੀ ਹੋ ਰਿਹਾ। 100 ਸਾਲ ਹੋਰ ਲੱਗਣਗੇ ਪੁਲਿਸ ਠੀਕ ਹੁੰਦੀ ਲੱਗਦਾ।